नमस्कार, चमकदे सितारे प्रोग्राम तुहाडा स्वागत है। मैं हाँ दविंदर वर्मा। डेट ऑफ बर्थ ते टाइम तुरंत तुहाडी समस्या का हल। जदों किसे दी फोन कॉल लगदी, टीवी दी वॉल्यूम घट रखनी, टीवी तो दूर रहना। हैलो, वॉल्यूम घट रखनी, टीवी तो दूर रहना। हेलो, हाँ जी, सत श्री अकाल जी। 12 अक्टूबर 12 अक्टूबर 2013 शैतान बड़ी चलाक बड़ी दसो कुछ पढ़ाई बहुत तेज है थोड़ी की लगते है वीरवार तो वीरवार तक छोलन दाल धार्मिक स्थान से दान देनी, सत बदम गिला नारियल जल प्रवाह महीने च एक बार करते रहो। अच्छा। रोटी जिथे बंदी बैठ के खानी। अच्छा। दही मल के कदे कदे नहाना। एक कोशिश करो कि ए जो जो वड्डा बच्चा हुंदा जाऊगा इहदी तुहानूं रखवाली ज्यादा करनी पैनी है। अच्छा जी। गल चंगी तरह मेरी पल्ले बन लेनी है। बाकी ये है। हाँ जी, रखवाली मतलब रखवाली का मतलब की हुंदा लड़कियां दी। ओके ओके ठीक है, समझ जो चंगी तरह। हाँ जी, हाँ जी, ते कदे कदे दही मल के नाना, जे ज्यादा वेर वेच पुछना ते मैनू आके मिलो। ठीक है, जय श्री राम। हेलो, हाँ जी, नमस्ते सर। नमस्कार जी। सर मेरा 12/10/90 है जी जन्म तारीख। 12/10/90 हाँ जी। जन्म का टाइम 3/55 रात दे के दिन दे? दिन दे सर। अच्छा जी, की बोलना चाहते हो? सर मेरा ब्याह कदों तक होगा? केड़ी जगह तो बोल रहे हो? कपूरथले हो जी। की करदा पिया हुण तू? सर मैं काम करदा ते नौकरी करदा जी। कादी ना ब्याह? हेलो, कादी नौकरी कर रहे हैं? सर मैं जॉब करता जी, वेस्टर्न वाले प्राइवेट। एक ता तू काला बड़ा है। अच्छा जी। दूजे नंबर ते किसे भी काम च जल्दबाजी ज्यादा करदा है, तेरे काम बंदे घट है विगड़दे ज्यादा है। और तुहाडी जेब च पैसे नहीं रहिंदे, लोकां दे काम तेरे हत्थों बहुत हो जांदे है। हर एक बंदा तेनू याद करदा है। ते लोहे दी गोली लाल रंग करके आपदे कोले रखनी, धागा तवीत घर च नहीं रखना। ठीक है जी। सिर ढक के रखना धुप दे विच। ठीक है जी। एक बारी आके मिलना। मिलना किथे जी? लुधियाने। ते उस तो बाद तेरे वर्गे बंदे नूं चाहिदा आपदा काम करना। अच्छा, अपना काम करना। हाँ, पिछे मुड़ के नहीं देखेगा, पर एक बार मिल लई। ते एक व्याह तो पहले मिलना है। जन्म का टाइम हाँ जी, की बोलना चाहते हो? मैं ना पढ़ती हूँ तो मैं पूछना सी कि अगर पढ़ाई के नाल कोई जॉब वगैरह मिलेगी? केड़ी जगह तो बोल रहे हो? सवाल तो। हाँ जी, सवाल तो। सवाल पहली गल तो ये है कि झूठ नहीं बोलना। हाँ जी, ठीक है भाई। दूजे नंबर ते ज्यादा जल्दबाजी नहीं करनी, कोई खुशी नहीं मनानी। नाल लगे चंगी तरह पिंडा साफ करना। और एक चीज का ध्यान होर रखना है। कोई भी तुसी काम करदे हो, जल्दबाजी ज्यादा करदे हो, झूठ बोलदे हो, एक तुहाडे पसीने चो स्मेल आऊगी। जिस इंसान दे पसीने चो स्मेल आंदी है उन्हूं आपदा बहुत ध्यान रखना चाहिदा। ते एक तुहाडे तुहाडी पकाई ज्यादा हो जांदी, टुट्टी हुई कुर्सी मेज घर च नहीं रखना। खुशी मनानी,
ਸੱਚ ਬੋਲਣਾ, ਝੂਠ ਨੀ ਬੋਲਣਾ, ਦਹੀਂ ਮਲ ਕੇ ਕਦੇ ਕਦੇ ਨਹਾਣਾ, ਤੇ ਇੱਕ ਤਕਰੀਬਨ 5 ਮਹੀਨੇ ਤੁਸੀਂ ਆਪਦੇ ਮਾਂ ਪਿਓ ਦੇ ਕੋਲੇ ਸੋਣਾ, ਕੱਲਿਆ ਨੇ ਨੀ ਸੋਣਾ, ਤੇ ਮੋਬਾਈਲ ਬੜਾ ਘੱਟ ਯੂਜ ਕਰੋ। ਮੋਬਾਈਲ ਪਾਸੇ ਰੱਖ ਦੇ, ਉਸ ਤੋਂ ਬਾਅਦ ਮੇਰੇ ਨਾਲ ਗੱਲ ਕਰੀ, ਤੇ ਕਦੇ ਕਦੇ ਦਹੀਂ ਦੇ ਵਿੱਚ ਨਿੰਬੂ ਦਾ ਰਸ ਪਾ ਕੇ ਨਾ ਲਿਆ ਕਰ। ਜੈ ਸ਼੍ਰੀ ਰਾਮ। ਹੈਲੋ, ਜੈ ਸ਼੍ਰੀ ਰਾਮ। ਹੈਲੋ, ਹੈਲੋ, ਹਾਂਜੀ ਵੀਰ, ਨਮਸਕਾਰ ਜੀ। ਨਮਸਕਾਰ ਜੀ। ਮੇਰਾ ਜਨਮ ਹੈਗਾ 4/8/1955। 4/8/1955 ਤੇ ਜਨਮ ਦਾ ਟਾਈਮ ਜੀ ਸ਼ਾਮੀ 5 ਵਜੇ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਪੰਡਿਤ ਜੀ, ਕੋਈ ਕਾਰੋਬਾਰ ਬੰਦ ਹੋਇਆ, ਬਿਮਾਰ ਹੋ ਜਾਂਦੇ ਆ ਤੇ ਕਾਰੋਬਾਰ ਬਿਲਕੁਲ ਬੰਦ ਹੋ ਗਿਆ। ਕੀ ਕਰਦੇ ਹੋ? ਅਸੀਂ ਸੁਨਿਆਰੇ ਦਾ ਕੰਮ ਕਰਦੇ, ਲੇਬਰ ਦਾ ਕੰਮ। ਲੇਬਰ ਦਾ? ਹਾਂਜੀ। ਇੱਕ ਗੱਲ ਸੁਣੋ, ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ? ਅੰਮ੍ਰਿਤਸਰ ਤੋਂ ਬੋਲ ਰਹੇ ਜੀ। ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਡਾ ਸ਼ੁਰੂ ਤੋਂ ਦਿਮਾਗ ਜਿਹੜਾ ਹੈ ਦੂਜੇ ਵਾਸਤੇ ਜ਼ਿਆਦਾ ਤੇ ਆਪਦੇ ਵਾਸਤੇ ਘੱਟ। ਇੱਕ ਜਿੰਨੇ ਵੀ ਤੁਹਾਡੇ ਚੇਲੇ ਚਾਂਟੇ ਹੈ ਉਹ ਤੁਹਾਡੇ ਤੋਂ ਅੱਗੇ ਲੰਘੇ। ਸਹੀ ਹੈ ਕਿ ਗਲਤ ਹੈ? ਬਿਲਕੁਲ ਸਹੀ ਕੀਤਾ। ਤੁਸੀਂ ਮੈਨੂੰ ਇਹ ਦੱਸ ਦੋ ਕਿਹੜਾ ਭੁੱਖਾ ਮਰਦਾ? ਤੁਹਾਡੀ ਕੁੰਡੀ ਹੈਗੀ ਹੈ 20-25 ਮਿੰਟ ਦੇਖਣ ਵਾਲੀ। ਕੰਮ ਤਾਂ ਮੈਂ 1 ਮਿੰਟ ਚ ਕਰਤਾ ਜੋ ਕਰਨਾ ਹੈ। ਹੁਣ ਪੰਜਾਬੀ ਚ ਮੈਂ ਤੁਹਾਡਾ ਢਿੱਡ ਭਰ ਦੇਣਾ, ਤੁਸੀਂ ਮੇਰਾ ਭਰ ਦੇਣਾ, ਤੁਸੀਂ ਕਾਮਯਾਬ ਹੋ ਜਾਓਗੇ। ਮੇਰੀ ਗੱਲ ਤਾਂ ਸੁਣੋ, ਤੁਸੀਂ ਆ ਕੇ ਮਿਲੋ। ਜਲਦੀ ਉੱਠਣਾ, ਗਾਂ ਦੇ ਦੁੱਧ ਦਾ ਘਰ ਚ ਚਿੱਟਾ ਦੇਣਾ। ਔਰ ਇੱਕ ਚੀਜ਼ ਦਾ ਧਿਆਨ ਹੋਰ ਰੱਖੋ, ਅਗਲੇ ਮਹੀਨੇ ਤੋਂ ਬਾਅਦ ਪਰੇਸ਼ਾਨੀਆਂ ਜ਼ਿਆਦਾ ਵੱਧ ਜਾਊਗੀਆਂ 9ਵੇਂ ਮਹੀਨੇ ਦੇ 20 ਤਰੀਕ ਤੋਂ ਬਾਅਦ, ਤੇ ਸਰੀਰ ਵੀ ਤੁਹਾਡਾ ਖਰਾਬ ਰਹਿਣ ਲੱਗ ਜਾਊਗਾ। ਠੀਕ ਹੈ ਜੀ। ਜਲਦਬਾਜ਼ੀ ਨੀ ਜ਼ਿਆਦਾ ਕਰਨੀ। ਮੈਂ ਨਾ ਪੰਡਿਤ ਜੀ ਉਪਾਅ ਕਰਨ ਡਿਆ ਜੀ, ਜਿਵੇਂ ਗਊਸ਼ਾਲਾ ਜਾ ਕੇ ਤਾਂ ਪੱਠੇ ਪਾਈ ਦੇ ਆ, ਪੱਠੇ ਪਾਲਕ ਪਾਈ ਦੀ, ਪਾਲਕ ਪਾਈ ਦੀ ਗਊਆਂ ਨੂੰ, ਤੇ ਕਾਲੇ ਕੁੱਤਿਆਂ ਨੂੰ ਦੁੱਧ ਪਾ ਦਿਆ ਇਹਨਾਂ ਦਾ। ਇਹ ਕੋਈ ਉਪਾਅ ਨੀ ਹੈਗਾ। ਅੱਛਾ ਜੀ। ਇਹ ਮਨ ਦੀ ਸ਼ਾਂਤੀ ਹੈ। ਅੱਛਾ ਜੀ। ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ, ਚਾਂਦੀ ਦਾ ਕੜਾ ਬਗੈਰ ਜੋੜ ਤੋਂ ਉਹਦੇ ਵਿੱਚ ਸੋਨੇ ਤੇ ਤਾਂਬੇ ਦੀ ਮੇਖ ਲਗਵਾਉਣੀ ਹੈ। ਇੱਕ ਇਹ ਪਾ ਲਓ। ਅੱਛਾ ਜੀ। ਠੀਕ ਹੈ ਜੀ। ਤੇ ਇੱਕ ਤੁਸੀਂ ਘਿਓ ਤੇ ਰੂੰ ਦਾ ਦਾਨ ਦਿਓ। ਘਿਓ ਤੇ ਰੂੰ ਦਾ ਦਾਨ? ਹਾਂਜੀ। ਅੱਛਾ ਜੀ। ਹੁਣ ਤੁਸੀਂ ਇੱਕ ਗੱਲ ਦੇਖੋ, ਹਾਂਜੀ, ਆਪਾਂ ਗਾਵਾਂ ਨੂੰ ਪੱਠੇ ਪਾਈ ਜਾਂਦੇ ਆ, ਹਾਂਜੀ, ਪੁੰਨ ਕਰੀ ਜਾਂਦੇ ਆ, ਤੇ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਗਾਵਾਂ ਕਿੰਨੀਆਂ ਮਰ ਰਹੀਆਂ, ਪਤਾ ਕੁਛ? ਮੇਨ ਰੋਡ ਦੇ ਉੱਪਰ ਤੁਸੀਂ ਦੇਖੋ ਹਾਲ ਕੀ ਹੋਇਆ ਪਿਆ। ਇੱਕ ਗਾਂ ਇੱਕ ਵਾਰੀ ਪੁਲ ਤੇ ਚੜ ਜੇ ਨਾ, ਉਹ ਘੱਟੋ ਘੱਟ 2 ਦਿਨ ਪੁਲ ਤੋਂ ਥੱਲੇ ਨੀ ਲੈ ਸਕਦੀ, ਕਿਉਂਕਿ ਪੁਲ ਹੀ ਇਹਨੇ ਲੰਬੇ ਹੈ, ਤੇ ਉੱਪਰ ਖਾਣ ਨੂੰ ਕੁਛ ਹੈ ਨੀ। ਜੇ ਖਾਣ ਸੜਕ ਤੋਂ ਕ੍ਰੋਸ ਕਰਨ ਜਾਊਗੀ ਤਾਂ ਮਰ ਜੂਗੀ। ਨੰਬਰ 2, ਸਭ ਤੋਂ ਜ਼ਿਆਦਾ ਪੁੰਨ ਹੁੰਦਾ ਗਾਂ ਨੂੰ ਪਾਣੀ ਪਿਆਉਣ ਦਾ ਤੇ ਕਾਲਾ ਨਮਕ ਚਟਾਣ ਦਾ। ਜਦੋਂ ਕੋਈ ਵੀ ਗਾਂ ਹੁੰਦੀ ਹੈ ਨਾ ਜਾਂ ਮੱਝ ਹੁੰਦੀ ਹੈ, ਉਹਨੂੰ ਜਦੋਂ ਚੀਜ਼ ਨਹੀਂ ਪਚਦੀ ਤੇ ਉਹ ਜੀਵ ਮਾਰਦੀ ਹੈ ਨਮਕ ਦੇ ਉੱਪਰ, ਉਹ ਨਮਕ ਦੇ ਨਾਲ ਉਹਨੂੰ ਚੀਜ਼ ਹਜ਼ਮ ਹੁੰਦੀ। ਇਹ ਗੱਲ ਨਮਕ ਪਾਵਾਂ ਕਿ ਨਾ ਪਾਵਾਂ? ਨਮਕ ਪਾ ਸਕਦੇ, ਪਾਕਿਸਤਾਨੀ ਦਾ ਡਲਾ, ਕਾਲੇ ਨਮਕ ਦਾ ਡਲਾ। ਅੱਛਾ, ਉਹ ਫਿਰ ਉੱਥੇ ਰੱਖਿਓ 10-20 ਕਿਲੋ ਦਾ, ਕੋਈ ਦਿੱਕਤ ਨਹੀਂ। ਦੂਜੇ ਨੰਬਰ ਤੇ ਪਾਣੀ ਪਿਆਉਣ ਦੇ ਨਾਲ ਆਪਾਂ ਨੂੰ ਰੋਟੀ ਖਾਂਦੇ ਹੋ, ਪਾਣੀ ਪੀਣ ਦੀ ਕਿੰਨੀ ਉਸ ਤੋਂ ਬਾਅਦ ਸ਼ਾਂਤੀ ਮਿਲਦੀ ਹੈ। ਏਦਾਂ ਹੀ ਗਾਂ ਨੂੰ ਕੌਣ ਪਾਣੀ ਪਿਆਉਂਦਾ? ਅੱਗੇ ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਬਜ਼ੁਰਗ ਪਤਾ ਕੀ ਕਰਦੇ ਸੀ? ਰੋਟੀ ਤੇ ਪਾਣੀ ਹਰੇਕ ਹੀ ਪਿਆ ਦਿੰਦਾ ਸੀ, ਰੋਟੀ ਖਵਾਏ ਨਾ ਖਵਾਵੇ। ਮੈਂ ਆਪਦੇ ਹੱਥ ਨਾਲ ਦੇਖਿਆ 3-3 ਬਾਲਟੀਆਂ ਪਾਣੀ ਦੀਆਂ ਪੀਂਦੀਆਂ।
ਪਿਆਈਆਂ ਹੋਈਆਂ ਲੋਹੇ ਦੀਆਂ ਬਾਲਟੀਆਂ ਹੁੰਦੀਆਂ ਸੀ ਉਦੋਂ ਤੇ ਅੱਜ ਦੀ ਡੇਟ ਚ ਕੋਈ ਬੰਦਾ ਕੋਈ ਸੇਵਾ ਕਰਦਾ ਹੀ ਨੀ ਦਿਖਾਵੇ ਵਾਸਤੇ ਸਭ ਕੁਛ ਕਰੀ ਜਾਂਦੇ ਜੈ ਸ਼੍ਰੀ ਰਾਮ ਹੈਲੋ ਹਾਂਜੀ ਸੱਤ ਗਿਆਰਾਂ ਉੱਨੀ ਸੌ ਅੱਸੀ ਜਨਮ ਦਾ ਟਾਈਮ ਪ੍ਰੋਪਰ ਨੀ ਤਾਂ ਪਤਾ ਨੀ ਸਵੇਰ ਦਾ ਹੀ ਸੀਗਾ ਜੀ ਬਾਰਾਂ ਤੋਂ ਪਹਿਲਾਂ ਪਹਿਲਾਂ ਹਾਂਜੀ ਕੀ ਬੋਲਣਾ ਚਾਹੁੰਦੇ ਹੋ ਸ਼ਾਦੀ ਰੁਕਾਵਟ ਹੁੰਦੀ ਹੈ ਕਿਹੜੀ ਜਗ੍ਹਾ ਤੋਂ ਬੋਲਦੇ ਹੋ ਲੁਧਿਆਣੇ ਤੋਂ ਵੀਰ ਜੀ ਪਹਿਲੀ ਗੱਲ ਤਾਂ ਤੁਸੀਂ ਬੋਲਦੇ ਬਹੁਤ ਹੋ ਦੂਜੇ ਨੰਬਰ ਤੇ ਸ਼ਾਦੀਆਂ ਦੇ ਦੋ ਦੇ ਵੀ ਤਿੰਨ ਯੋਗ ਬਣਦੇ ਆ ਜਿਹੜਾ ਕੰਮ ਬਗੈਰ ਸੋਚੇ ਕਰਦੇ ਹੋ ਠੀਕ ਹੋ ਜਾਂਦਾ ਜਿਹੜਾ ਸੋਚ ਕੇ ਕਰਦੇ ਹੋ ਖਰਾਬ ਹੋ ਜਾਂਦਾ ਤਿੰਨ ਯੋਗ ਤੁਹਾਡੇ ਸ਼ਾਦੀਆਂ ਦੇ ਲੰਘ ਚੁੱਕੇ ਆ ਔਰ ਹੁਣ ਜਿਹੜਾ ਟਾਈਮ ਹੈ ਖਰਾਬ ਚੱਲ ਰਿਹਾ ਅਪ੍ਰੈਲ ਤੋਂ ਬਾਅਦ ਤਾਂ ਹਰ ਪਾਸਿਓਂ ਹੀ ਤੁਸੀਂ ਮਾੜੇ ਹੋ ਗਏ ਕਾਰੋਬਾਰ ਜੇਬ ਤੁਰਨਾ ਫਿਰਨਾ ਯੇ ਵੋ ਬੋਲ ਬਾਣੀ ਸਭ ਪਾਸਿਓਂ ਸੂਰਜ ਨੂੰ ਜਲ ਦੇਣਾ ਸੱਤਵੀਂ ਸਤਾਂਬੇ ਦੇ ਐਂ ਤੁਹਾਨੂੰ ਜ਼ਮੀਨ ਦੇ ਵਿੱਚ ਦੱਬਣੇ ਰੋਟੀ ਜਿੱਥੇ ਬੰਦੀ ਬੈਠ ਕੇ ਖਾਣੀ ਤੇ ਫਿਰ ਤੁਸੀਂ ਇੱਕ ਵਾਰੀ ਆ ਕੇ ਮਿਲਣਾ ਕਿਉਂਕਿ ਹਲੇ ਕੋਈ ਜ਼ਿਆਦਾ ਵਧੀਆ ਟਾਈਮ ਹੀ ਨਹੀਂ ਚੱਲ ਰਿਹਾ ਮੈਂ ਕੀ ਕਹੂੰਗਾ ਤੁਹਾਨੂੰ ਜੈ ਸ਼੍ਰੀ ਰਾਮ ਇਸੇ ਤਰ੍ਹਾਂ ਜਿੰਨੇ ਭੈਣ ਭਰਾ ਸਾਡਾ ਪ੍ਰੋਗਰਾਮ ਸੁਣ ਰਹੇ ਹੈ ਜਾਂ ਦੇਖ ਰਹੇ ਹੈ ਜਿੰਨੇ ਵੀ ਲੋਕ ਦਿੱਲੀ ਸਾਈਡ ਦੇ ਬੈਠੇ ਸਾਡਾ ਪ੍ਰੋਗਰਾਮ ਦੇਖ ਰਹੇ ਹੈ ਕਈਆਂ ਨੇ ਦਿੱਲੀ ਸਾਨੂੰ ਮਿਲਣਾ ਹੁੰਦਾ ਔਰ ਅਸੀਂ ਮਹੀਨੇ ਦੇ ਵਿੱਚ ਤਕਰੀਬਨ ਇੱਕ ਵਾਰੀ ਦਿੱਲੀ ਜ਼ਰੂਰ ਜਾਂਦੇ ਹਾਂ ਉਹਨਾਂ ਦਾ ਜਦੋਂ ਮੌਕਾ ਮਿਲੇ ਸਾਡੇ ਕੋਲ ਇੱਕ ਆਪਦਾ ਮੋਬਾਈਲ ਨੰਬਰ ਲਿਖਾ ਦਿਓ ਜਿਹਦੇ ਨਾਲ ਅਸੀਂ ਆਉਣ ਤੋਂ ਚਾਰ ਦਿਨ ਪਹਿਲੇ ਹਰ ਇੱਕ ਬੰਦੇ ਨੂੰ ਮੈਸੇਜ ਤੇ ਫੋਨ ਕਰ ਦਈਦਾ ਵੀ ਫਲਾਨੀ ਜਗ੍ਹਾ ਇੱਕ ਦਿਨ ਬੈਠਦਾ ਆ ਟਾਈਮ ਹੈ ਤੇ ਮਿਲ ਲਓ ਨਹੀਂ ਟਾਈਮ ਤਾਂ ਉਹਨਾਂ ਦੀ ਅਪੁਆਇੰਟਮੈਂਟ ਘੱਟ ਦੇ ਔਰ ਜਿਨ੍ਹਾਂ ਨੇ ਸਾਨੂੰ ਇੱਥੇ ਮਿਲਣਾ ਉਹ ਆ ਕੇ ਮਿਲੋ ਬੈਠ ਕੇ ਗੱਲ ਕਰੋ ਟੀਵੀ ਤੇ ਇੰਨਾ ਮਜ਼ਾ ਨਹੀਂ ਆਉਂਦਾ ਔਰ ਅੱਜ ਦੀ ਡੇਟ ਦੇ ਵਿੱਚ ਜੋ ਮਾਹੌਲ ਹੈ ਉਹਦੇ ਹਿਸਾਬ ਨਾਲ ਜਿੰਨਾ ਤੁਸੀਂ ਸਹਾਰਾ ਲੈ ਲਓਗੇ ਉਨਾ ਹੀ ਤੁਹਾਡੇ ਵਾਸਤੇ ਅੱਛਾ ਤੇ ਚੰਗਾ ਹੈ ਜੈ ਸ਼੍ਰੀ ਰਾਮ ਹੈਲੋ ਨਮਸਕਾਰ ਸਰ ਨਮਸਕਾਰ ਜੀ ਚੌਵੀ ਨਵੰਬਰ 1987 ਜਨਮ ਦਾ ਟਾਈਮ ਸਰ 12:24 ਐਮ ਰਾਤ ਦੇ 12:24 ਰਾਤ ਦੇ ਰਾਤ ਦੇ ਨਾ ਜੀ ਹਾਂਜੀ ਹਾਂਜੀ ਸਰ ਹਾਂਜੀ ਕੀ ਬੋਲਣਾ ਚਾਹੁੰਦੇ ਹੋ ਸਰ ਕਿਹੜੀ ਜਗ੍ਹਾ ਤੋਂ ਬੋਲਦੇ ਹੋ ਚੰਡੀਗੜ੍ਹ ਤੋਂ ਪਹਿਲੀ ਗੱਲ ਤਾਂ ਦਿਮਾਗ ਸਿੱਧਾ ਚਲਾਓ ਠੀਕ ਹੈ ਜੀ ਕਦੇ ਕਦੇ ਪਿੱਪਲ ਤੇ ਜਲ ਚੜਾਣਾ ਠੀਕ ਹੈ ਜੀ ਦੂਸਰੇ ਨੰਬਰ ਤੇ ਬਾਹਰ ਜਾਣ ਦਾ ਯੋਗ 6 ਮਹੀਨਿਆਂ ਤੋਂ ਬਾਅਦ ਬਣੂਗਾ ਠੀਕ ਹੈ ਜੀ ਪਹਿਲੇ ਨਹੀਂ ਬਣੂਗਾ ਠੀਕ ਹੈ ਜੀ ਠੀਕ ਹੈ ਜੀ ਔਰ ਜ਼ਿਆਦਾ ਤੌਰ ਤੇ ਹਾਂਜੀ ਇਹ ਯੋਗ ਜਿਹੜਾ ਹੈ ਇੱਥੇ ਜੀਵਨ ਸਾਥੀ ਨਾਲ ਵੀ ਬਣ ਰਿਹਾ ਹੈ ਠੀਕ ਹੈ ਜੀ ਔਰ ਉਸ ਤੋਂ ਬਾਅਦ ਅਗਰ ਆਪਾਂ ਬ੍ਰੇਕ ਲਗਾਉਂਦੇ ਹਾਂ ਨਹੀਂ ਜਾਂਦੇ ਹਾਂਜੀ ਫਿਰ ਤੁਸੀਂ ਜਾਓਗੇ 2019 ਦੇ 7ਵੇਂ ਮਹੀਨੇ ਤੋਂ ਬਾਅਦ ਠੀਕ ਹੈ ਜੀ ਬਾਕੀ ਸਿਹਤ ਵਾਲੇ ਪਾਸੇ ਸਰ ਠੀਕ ਹੈ ਸਿਹਤ ਵਾਲੇ ਪਾਸੇ ਠੀਕ ਹੈ ਪਰ ਜਿਹੜੇ ਕਾਰੋਬਾਰ ਹੈ ਜਾਂ ਕੋਈ ਬਿਜ਼ਨਸ ਹੈ ਕੁਛ ਵੀ ਕਰਦੇ ਹੋ ਉਹ 3-4 ਮਹੀਨੇ ਵਧੀਆ ਰਹਿੰਦੇ ਹੋ ਹਾਂਜੀ ਉਸ ਤੋਂ ਬਾਅਦ ਤੁਹਾਡਾ ਮਨ ਉਸ ਕੰਮ ਤੋਂ ਅੱਕ ਜਾਂਦਾ ਛੱਡ ਜਾਂਦੇ ਹੋ ਹਾਂਜੀ ਚੇਂਜ ਪਾਲਦੇ ਹੋ ਹਾਂਜੀ ਪਰ ਜੋ ਤੁਹਾਨੂੰ ਫਾਇਦੇ ਹੋਣੇ ਚਾਹੀਦੇ ਹੈ ਹਾਂਜੀ ਉਸ ਹਿਸਾਬ ਨਾਲ ਮੇਰੇ ਹਿਸਾਬ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੋ ਰਿਹਾ ਬਿਲਕੁਲ ਸਰ 1 ਰੁਪਈਏ ਦੇ ਵਿੱਚੋਂ ਜੇ 30 ਪੈਸੇ ਫਾਇਦਾ ਹੋਵੇ ਤਾਂ ਕੀ ਫਾਇਦਾ ਹੋਇਆ ਬਿਲਕੁਲ ਸਰ ਕਮ ਸੇ ਕਮ ਰੁਪਈਏ ਚੋਂ 70-80 ਪੈਸੇ ਤਾਂ ਹੋਵੇ ਬਿਲਕੁਲ ਸਰ ਬਹੁਤ ਜ਼ਿਆਦਾ ਔਰ ਇੱਕ ਚੀਜ਼ ਹੋਰ ਹੈ ਘਰ ਦੇ ਵਿੱਚ ਤੁਸੀਂ 100 ਗੱਲਾਂ ਚੋਂ 30-40 ਗੱਲਾਂ ਦੱਸਦੇ ਹੋ ਬਾਕੀ ਖਾ ਜਾਂਦੇ ਹੋ ਹਾਂਜੀ ਸਰ ਔਰ
ਨਵੇਂ ਤੋਂ ਨਵਾਂ ਸਿਆਪਾ ਕੋਈ ਨਾ ਕੋਈ ਜ਼ਬਰਦਸਤ ਪੈ ਜਾਂਦਾ ਹੈ ਕੁਛ ਟਾਈਮ ਤੋਂ ਬਾਅਦ, ਲੇਕਿਨ ਨਿਕਲਦੇ ਜ਼ਰੂਰ ਹੋ ਪਰ ਖੱਜਲ ਖਰਾਬ ਵੀ ਰੱਜ ਕੇ ਹੁੰਦੇ ਆ। ਠੀਕ ਹੈ ਜੀ, ਤੁਸੀਂ ਆ ਕੇ ਮਿਲੋ ਵਿੱਚੋਂ ਜਦੋਂ ਟਾਈਮ ਲੱਗੇ, ਜੇ ਗੱਲਾਂ ਜਚਨ ਤਾਂ ਠੀਕ ਹੈ ਸਰ। ਜਦੋਂ ਤੁਸੀਂ ਪੈਦਾ ਹੋਏ ਸੀ ਉਦੋਂ ਤੁਹਾਡੇ ਘਰ ਦੇ ਹਾਲਾਤ ਜ਼ਿਆਦਾ ਅੱਛੇ ਨਹੀਂ ਸੀਗੇ, ਹੁਣ ਤੋਂ ਦੋ ਤਿੰਨ ਮਹੀਨਿਆਂ ਬਾਅਦ ਬਹੁਤ ਅੱਛੇ ਹਾਲਾਤ ਹੋ ਗਏ। ਬਿਲਕੁਲ ਸਰ, ਜਿੰਨਾ ਵੀ ਤੁਸੀਂ ਕੁਛ ਕੀਤਾ ਹੈ ਐਂਡ ਤੇ ਜਾ ਕੇ ਜੋੜ ਲਾਉਂਦੇ ਹੋ ਮਹੀਨਾ 15 ਦਿਨ। ਠੀਕ ਹੈ ਜੀ, ਜੈ ਸ਼੍ਰੀ ਰਾਮ। ਹੈਲੋ, ਹਾਂਜੀ ਹਾਂਜੀ, 27 ਮਾਰਚ 1990 ਜਨਮ ਦਾ ਟਾਈਮ, ਸਵੇਰੇ 4:25 ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਮੈਂ ਨਾ, ਮੈਨੂੰ 5-6 ਸਾਲ ਹੋ ਗਏ ਨੌਕਰੀ ਵਾਸਤੇ ਟਰਾਈ ਕਰਦੇ ਨੂੰ, ਮੇਰਾ ਕੰਮ ਨਹੀਂ ਬਣਦਾ ਕਿਤੇ ਵੀ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਲੁਧਿਆਣੇ ਤੋਂ। ਆ ਕੇ ਮਿਲੋ ਜੀ, ਆ ਕੇ ਮਿਲੋ। ਠੀਕ ਆ ਜੀ, ਪਹਿਲੀ ਗੱਲ ਤਾਂ ਇਹ ਹੈ, ਹਾਂਜੀ ਹਾਂਜੀ, ਤੁਸੀਂ ਮਰਜ਼ੀ ਆਪਦੀ ਕਰਦੇ ਹੋ, ਹਾਂਜੀ, ਆਪਦੇ ਮੂਡ ਨਾਲ ਚੱਲਦੇ ਹੋ। ਠੀਕ ਆ ਜੀ, ਪ੍ਰੋਪਰ ਤੁਸੀਂ ਦਿਲ ਖੋਲ ਕੇ ਗੱਲ ਨਹੀਂ ਕਰਦੇ। ਠੀਕ ਆ ਜੀ, ਨਾ ਹੀ ਦਿਲ ਦੀ ਕੁੰਡੀ ਖੋਲਦੇ ਹੋ। ਠੀਕ ਆ ਜੀ, ਔਰ ਇੱਕ ਤੁਹਾਡਾ ਇਹੀ ਕੰਮ ਤੁਸੀਂ ਕਿਸੇ ਹੋਰ ਨੂੰ ਕਹਿੰਦੇ ਉਹਦਾ ਕਿਉਂ ਹੋ ਜਾਂਦਾ? ਹਾਂਜੀ ਹਾਂਜੀ, ਠੀਕ ਹੈ ਕਿ ਗਲਤ ਹੈ ਮੇਰੀ ਗੱਲ? ਹਾਂਜੀ ਹਾਂਜੀ, ਪਹਿਲੀ ਗੱਲ ਇਹ ਹੈ ਕਿ ਮੇਰੇ ਕੋਲ ਆਣਾ ਤਾਂ ਸੋਚ ਸਮਝ ਕੇ ਆਈਓ। ਠੀਕ ਹੈ ਜੀ, ਜਿਹੜੀ ਗੱਲ ਮੈਂ ਕਹਿਤੀ, ਹਾਂਜੀ ਹਾਂਜੀ, ਉਹ ਤੁਹਾਨੂੰ ਕਰਨੀ ਪੈਣੀ। ਠੀਕ ਹੈ, ਸਭ ਤੋਂ ਵੱਡਾ ਕੰਮ ਮੈਂ ਟੀਵੀ ਤੇ ਦੱਸ ਦਾਂ ਜੇ ਮੇਰੇ ਕੋਲ ਆਣਾ ਤਾਂ। ਹਾਂਜੀ ਹਾਂਜੀ, ਮੈਂ ਤੁਹਾਨੂੰ ਨਾ ਤਾਂ ਸ਼ਹਿਰ ਚ ਰਹਿਣ ਦੇਣਾ। ਅੱਛਾ ਜੀ, ਸ਼ਹਿਰ ਤੋਂ ਤੇ ਮਾਂ ਤੋਂ ਦੂਰ ਰਹਿਣਾ ਤੁਸੀਂ। ਠੀਕ ਹੈ ਜੀ, ਜੇ ਰੁਪਈਏ ਕਮਾਣੇ ਆ, ਅੱਛਾ ਜੀ, ਨੁਕਸਾਨ ਸਾਡਾ, ਠੀਕ ਹੈ ਜੀ, ਫਾਇਦਾ ਤੁਹਾਡਾ। ਠੀਕ ਹੈ ਜੀ, ਵਾਈਟ ਦੁੱਧ ਨਹੀਂ ਪੀਣਾ, ਪਾਰਟਨਰਸ਼ਿਪ ਚ ਕੰਮ ਨਹੀਂ ਕਰਨਾ, ਚਾਂਦੀ ਦਾ ਬਗੈਰ ਜੋੜ ਤੋਂ ਕੜਾ ਪਾਣਾ, ਮਛਲੀ ਨੂੰ ਆਟਾ ਕਦੇ ਕਦੇ ਪਾਣਾ। ਠੀਕ ਹੈ ਜੀ, 43 ਦਿਨ ਲਗਾਤਾਰ ਨੀਲੇ ਜਾਂ ਜਾਮਨੀ ਕਲਰ ਦੇ ਫੁੱਲ ਜ਼ਮੀਨ ਚ ਦਬਾਣੇ। ਠੀਕ ਹੈ ਜੀ, ਤੁਸੀਂ ਘਰ ਤੋਂ ਬਾਹਰ ਰਹਿੰਦੇ ਹੋ ਤੇ ਠੀਕ ਰਹਿੰਦੇ ਹੋ, ਘਰੇ ਆ ਜਾਂਦੇ ਤੇ ਨਾਲ ਹੀ ਪੇਟ ਖਰਾਬ ਹੋ ਜਾਊ। ਹਾਂਜੀ ਸਹੀ ਗੱਲ ਹੈ, ਜੇ ਸਾਰੀ ਦਿਹਾੜੀ ਘਰੇ ਰਹੋਗੇ ਤੇ 5 ਵਾਰੀ ਲੈਟਰਿੰਗ ਜਾਓਗੇ। ਠੀਕ ਹੈ ਜੀ, ਉਹ ਕੀ ਹੈ ਕਿ ਇੱਕ ਤੁਹਾਡਾ ਮਨ ਕਿਤੇ ਨਾ ਖਾ ਕੇ ਨਾ ਪੀ ਕੇ ਨਾ ਜਾ ਕੇ ਕਿਤੇ ਵੀ ਨਹੀਂ ਲੱਗਦਾ। ਸਹੀ ਗੱਲ ਹੈ, ਲੜਾਈ ਹੋ ਜਾਊਗੀ, ਲੱਤਾਂ ਕੰਬਣ ਲੱਗ ਜਾਊਗੀਆਂ। ਹਾਂਜੀ ਹਾਂਜੀ, ਸਾਈਕਲ ਤੇ ਜਾਂਦੇ ਹੋਗੇ ਪੁਲਿਸਾਂ ਨੂੰ ਦੇਖ ਕੇ ਲੱਤਾਂ ਕੰਬਣ ਲੱਗ ਜਾਊਗੀਆਂ। ਹਾਂਜੀ ਹਾਂਜੀ, ਇਹ ਕਈ ਚੀਜ਼ਾਂ ਐਸੀਆਂ ਜਿਹਨਾਂ ਦੇ ਉਪਾਅ ਆਪਾਂ ਨੂੰ ਕਰਨੇ ਪੈਣੇ। ਠੀਕ ਹੈ ਜੀ, ਠੀਕ ਹੈ ਜੀ, ਆ ਕੇ ਮਿਲੋ ਜੀ, ਕੰਮ ਦੀ ਸੈਟਿੰਗ ਦਾ ਚਿੰਤਾ ਨਾ ਕਰੋ। ਬਸ ਇੱਕੋ ਗੱਲ ਮੈਂ ਕਹਿਤੀ ਕਿ ਮੈਂ ਤੁਹਾਨੂੰ ਇੱਥੇ ਰਹਿਣ ਨੂੰ ਨਹੀਂ ਕਹਿਣਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਜੈ ਸ਼੍ਰੀ ਰਾਮ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ ਸਰ, ਮੇਰਾ ਨਾਮ ਸ਼ੁਭਮ ਹੈ, ਅਬੋਹਰ ਤੋਂ ਬੋਲ ਰਿਹਾ ਜੀ। ਡੇਟ ਆਫ ਟਾਈਮ ਦੱਸ ਦਿਓ ਸਰ। 13/10/1992। ਤੁਸੀਂ ਸਾਡਾ ਪ੍ਰੋਗਰਾਮ ਕਦੋਂ ਤੋਂ ਦੇਖ ਰਹੇ ਹੋ? ਸਰ ਮੈਨੂੰ ਮਹੀਨਾ ਹੋ ਗਿਆ ਜੀ। 13/10/1992, ਹਾਂਜੀ ਸਰ। ਟਾਈਮ ਸਰ 9:15। ਅੱਛਾ ਜੀ, ਪ੍ਰੋਗਰਾਮ ਕਿੱਦਾਂ ਦਾ ਲੱਗਦਾ? ਹਾਂਜੀ ਸਰ, ਸਾਡਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਦਾ? ਬਹੁਤ ਵਧੀਆ ਸਰ, ਬਹੁਤ ਮਤਲਬ ਸਾਰੇ, ਮੇਰਾ ਨੰਬਰ ਹੀ ਅੱਜ ਮਿਲਿਆ ਸਰ, ਮੈਂ ਇਹ ਤੋਂ ਟਰਾਈ ਕਰਦਾ। ਜਿੰਨੇ ਬੰਦੇ ਟਰਾਈ ਦੇ ਚੱਕਰ ਚ ਰਹਿ ਜਾਂਦੇ ਆ ਨਾ, ਹਾਂਜੀ ਹਾਂਜੀ, ਉਹ ਆਪਦੀ ਕਿਸਮਤ ਤੇ ਆਪਦੇ ਵਕਤ ਤੋਂ ਬੜੇ ਪਿੱਛੇ ਹੋ ਜਾਂਦੇ ਆ। ਹਾਂਜੀ ਹਾਂਜੀ ਸਰ, ਪਹਿਲੀ ਗੱਲ ਇਹ ਹੈ ਕਿ ਅਸੀਂ ਪੰਜਾਬ ਚ ਬੈਠੇ ਆ, ਕੋਈ ਜ਼ਿਆਦਾ ਦੂਰ ਨਹੀਂ ਬੈਠੇ, ਹਰ ਬੰਦਾ ਹਰ ਮਹੀਨੇ ਦੇ ਵਿੱਚ ਜ਼ਿਆਦਾ ਨਹੀਂ ਤਾਂ 2 ਵਾਰੀ ਤਾਂ ਲੁਧਿਆਣੇ ਆਉਂਦਾ ਹੀ ਆਉਂਦਾ ਹੈ। ਠੀਕ ਹੈ ਸਰ, ਔਰ ਮਿਲਣ ਦਾ ਸਮਾਂ ਵਧੀਆ ਹੈ, ਟਾਈਮ ਜ਼ਿਆਦਾ ਨਹੀਂ ਲੱਗਦਾ, 10 ਮਿੰਟ ਚ ਬੰਦਾ ਫਾਰਗ ਹੋ ਜਾਂਦਾ। ਠੀਕ ਹੈ ਸਰ, ਤੇ ਨਹੀਂ ਤਾਂ ਆਪਾਂ ਕਿਤੇ ਜਾਂਦੇ ਆਪਾਂ ਵਾਰੀਆਂ ਵਾਰੀ ਰੱਖਦੇ ਹੀ ਮਰ ਜਾਂਦੇ ਹਾਂ। ਬਿਲਕੁਲ ਬਿਲਕੁਲ ਸਰ, ਔਰ ਗੱਲ ਮੇਰੀ 2 ਦੀ ਪੁਆਇੰਟ ਹੁੰਦੀ ਹੈ। ਠੀਕ ਹੈ ਸਰ, ਜ਼ਿਆਦਾ ਚੱਕਰਾਂ ਚ ਨਹੀਂ ਮੈਂ ਪਾਉਂਦਾ। ਠੀਕ ਹੈ ਸਰ, ਬੰਦੇ ਨੇ ਕਹੀਦਾ ਫਾਇਦਾ ਹੋ ਗਿਆ ਜੀ, ਨਹੀਂ ਤਾਂ ਜੈਰਾਮ ਜੀ ਕੀ। ਠੀਕ ਹੈ ਸਰ, ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਸਰ ਮੈਂ ਬਾਹਰ ਜਾਣ ਤੋਂ ਪੁੱਛਣਾ ਚਾਹੁੰਦਾ, ਮਤਲਬ ਜੋਬ ਤੋਂ ਇਹ ਮਨ ਦੀ ਸ਼ਾਂਤੀ ਨਹੀਂ ਮਿਲਦੀ ਤੇ ਇੱਕ ਬਾਹਰ ਦਾ ਟਰਾਈ ਕਰ ਰਿਹਾ ਜੀ। ਕਿਹੜੀ ਜਗ੍ਹਾ ਦਾ ਕਰ ਰਹੇ ਹੋ? ਸਰ ਕੈਨੇਡਾ ਦਾ। ਦੇਖੋ ਵੀ ਜੀ, ਜੇ ਤਾਂ ਮੇਰਾ ਕਹਿਣਾ ਮੰਨਣਾ, ਕੀਤਾ ਕੀ ਹੁਣ ਤੁਸੀਂ ਆਈਲੈਸ ਕੀਤੀ ਹੈ ਕਿ ਨਹੀਂ? ਸਰ ਕਰ ਰਿਹਾ ਜੀ ਹਲੇ। ਕਰ ਲਓ, ਕੁੱਤੇ ਦੀ ਸੇਵਾ ਕਰਨੀ ਹੈ। ਠੀਕ ਹੈ ਸਰ, ਹਰੀ ਮੂੰਗੀ ਧਾਰਮਿਕ ਸਥਾਨ ਤੇ ਬੁੱਧਵਾਰ ਨੂੰ ਦਾਨ ਦੇਣੀ ਹੈ।
ਠੀਕ ਹੈ ਸਰ। ਸੂਰਜ ਨੂੰ ਜਲ ਦੇਣਾ, ਮਾਤਾ ਪਿਤਾ ਦੇ ਪੈਰੀ ਹੱਥ ਲਾਣੇ ਆ। ਠੀਕ ਹੈ ਸਰ। ਚਾਰ ਦਿਨ ਸੂਰਜ ਨੂੰ ਜਲ ਦੇ ਲਈਓ ਤਾਂਬੇ ਦੀ ਗੜਵੀ ਚ। ਠੀਕ ਹੈ ਸਰ। ਤੇ ਮਾਤਾ ਪਿਤਾ ਦੇ ਪੈਰੀ ਹੱਥ ਲਾ ਲਈਓ। ਠੀਕ ਹੈ ਸਰ। ਤੇ ਉਸ ਤੋਂ ਬਾਅਦ ਮੇਰੇ ਨਾਲ ਗੱਲ ਕਰੀਓ, ਟੈਨਸ਼ਨ ਵਧਾਓ ਨਾ ਆਪਦੀ। ਇੱਕ ਤਾਂ ਤੁਹਾਡਾ ਗਲਾ ਜਲਦੀ ਖਰਾਬ ਹੋ ਜਾਂਦਾ। ਹਾਂਜੀ ਹਾਂਜੀ ਸਰ ਬਿਲਕੁਲ। ਇੱਕ ਤੁਹਾਡੇ ਆਪੇ ਆ ਵੀ ਲੱਕ ਚ ਦਰਦ ਹੋ ਕੇ ਆਪੇ ਹੀ ਠੀਕ ਹੋ ਜਾਂਦਾ। ਹਾਂਜੀ ਹਾਂਜੀ ਸਰ ਬਿਲਕੁਲ। ਪਰ ਇਹ ਨਹੀਂ ਵੀ ਲੱਕ ਦੇ ਇੱਕ ਜਗ੍ਹਾ ਤੇ ਦਰਦ ਹੁੰਦਾ, ਕਦੇ ਉੱਪਰ ਕਦੇ ਥੱਲੇ ਕਦੇ ਸਾਈਡ ਚ। ਹਾਂਜੀ ਹਾਂਜੀ ਰਾਈਟ। ਕੋਈ ਦਿੱਕਤ ਵਾਲੀ ਗੱਲ ਨਹੀਂ, ਬਾਹਰ ਤੁਸੀਂ ਚਲੇ ਜਾਓਗੇ। ਹਾਂਜੀ ਸਰ। ਤੇ ਇਹ ਜਿਹੜੇ ਮੈਂ ਉਪਾਏ ਦੱਸਦੇ ਤੁਸੀਂ ਕਰ ਲਓ। ਠੀਕ ਹੈ ਸਰ। ਤੇ ਕੋਸ਼ਿਸ਼ ਇਹ ਕਰੋ। ਹਾਂਜੀ ਸਰ। ਕੀ ਫਾਈਲ ਜਿਹੜੀ ਹੈ। ਹਾਂਜੀ ਹਾਂਜੀ। ਕਿੰਨਾ ਕੁ ਟਾਈਮ ਹੈਗਾ ਤੁਹਾਡੇ ਕਰਨ ਚ ਕੰਪਲੀਟ? ਮੈਂ ਸਰ ਜੋਬ ਵੀ ਕਰਦਾ ਨਾ ਨਾਲ, ਤੇ ਸਵੇਰੇ ਆਈਲੈਟਸ ਜਾਂਦਾ। ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਜੋਬ ਜੋਬ ਚ ਕਿੰਨੇ ਪੈਸੇ ਮਿਲਦੇ ਤੁਹਾਨੂੰ? ਸਰ ਮੈਨੂੰ ਸਰ 20,000 ਮਿਲ ਜਾਂਦਾ। ਚੱਕਰ ਕੀ ਹੈ, ਆਈਲੈਟਸ ਦੀ ਤਿਆਰੀ ਜ਼ਿਆਦਾ ਕਰੋ। ਠੀਕ ਹੈ ਸਰ। ਜਿਹੜੇ ਦਿਨ ਤੁਹਾਡੇ ਕੋਲ ਛੁੱਟੀ ਦਿੰਦੇ ਉਹ ਦਿਨ ਫੁੱਲ ਡੇ ਲਾਓ। ਠੀਕ ਹੈ ਸਰ। ਇੱਕ 24 ਘੰਟੇ ਜ਼ਿਆਦਾ ਇੰਗਲਿਸ਼ ਦੀਆਂ ਖਬਰਾਂ। ਹਾਂਜੀ ਸਰ। ਇੰਗਲਿਸ਼ ਦਾ ਪੇਪਰ ਪੜ੍ਹਨਾ। ਠੀਕ ਹੈ ਸਰ। ਠੀਕ ਹੈ ਜੀ। ਤੇ ਦਹੀਂ ਮਲ ਕੇ ਨਾਣਾ, ਛੋਲਿਆਂ ਦੀ ਦਾਲ ਵੀਰਵਾਰ ਨੂੰ ਹਰ ਮਹੀਨੇ ਹਰ ਹਫਤੇ ਦਾਨ ਦੇਣੀ। ਠੀਕ ਹੈ ਸਰ। ਤੇ ਇਸ ਕਰਕੇ ਜ਼ਿਆਦਾ ਕੋਸ਼ਿਸ਼ ਕਰੋ ਤੇਜ਼। ਠੀਕ ਹੈ ਸਰ। ਕੰਮ ਤੁਹਾਡਾ ਜਲਦੀ ਬਣ ਜਾਣਾ, ਪੇਪਰ ਦੇਣ ਦੀ ਕੋਸ਼ਿਸ਼ ਕਰੋ। ਦੇਖੋ 10-11,000 ਰੁਪਏ ਦਾ ਪੇਪਰ ਦਾ ਖਰਚਾ ਆਉਂਦਾ। ਬਿਲਕੁਲ ਸਰ। ਜੇ ਇੱਕ ਡੇਢ ਦੀ ਬਜਾਏ ਦੋ ਵਾਰੀ ਦੇਲਾਂਗੇ ਕੋਈ ਹਰਜ ਨਹੀਂ। ਬਿਲਕੁਲ ਸਰ। ਨਾ ਤਾਂ 6 ਬੈਂਡ ਤੇ ਲਾਈਓ। ਹਾਂਜੀ। ਲਾਣੇ ਤੇ ਬੈਂਡ ਵਧੀਆ ਹੋਣ ਜਾਂ 6.5 ਤਾਂ ਹੋਣ ਘੱਟ ਤੋਂ ਘੱਟ। ਠੀਕ ਹੈ ਸਰ। ਤੇ ਚਲੇ ਜਾਓਗੇ। ਠੀਕ ਹੈ ਸਰ। ਇਹ ਚਿੰਤਾ ਛੱਡ ਦਿਓ ਤੁਸੀਂ। ਠੀਕ ਹੈ ਸਰ। ਜੈ ਸ਼੍ਰੀ ਰਾਮ। ਹੈਲੋ। ਨਮਸਕਾਰ ਪੰਡਿਤ ਜੀ। ਨਮਸਕਾਰ ਜੀ। ਪੰਡਿਤ ਜੀ ਗੁਰਦਾਸਪੁਰ ਤੋਂ ਬੋਲਦਾ ਜੀ, ਗੁਰਿੰਦਰ ਸਿੰਘ ਨਾਮ ਆ ਜੀ। ਡੇਟ ਔਫ ਟਾਈਮ ਦੱਸੋ। ਹਾਂਜੀ 29/4/1986 29/4 April ਜੀ 1986 ਜਨਮ ਦਾ ਟਾਈਮ? ਜਨਮ ਦਾ ਟਾਈਮ 12:45 ਜੀ। ਦੁਪਹਿਰ ਦੇ? ਹਾਂਜੀ ਦੁਪਹਿਰ ਦੇ ਜੀ। ਬਿਆਸ BEAS ਜੀ। ਪਿਆਸ ਕੇ ਬਿਆਸ? ਬਿਆਸ ਜੀ ਬਿਆਸ BEAS। ਤੁਸੀਂ ਪਹਿਲੇ ਪਿਆਸ ਕਿਹਾ। ਸੋਰੀ ਸਰ। ਪਤਾ ਕੀ ਹੁੰਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਗੱਲ ਤਾਂ ਸੁਣ ਲੈ। ਹਾਂਜੀ ਸਰ। ਪੰਜਾਬੀ ਬੰਦਾ ਹਿੰਦੀ ਬੋਲਣ ਲੱਗਿਆ ਤੇ ਜਲਦੀ ਝੱਪ ਖਾ ਜੂਗਾ, ਤੇ ਇੰਗਲਿਸ਼ ਬੋਲਣ ਲੱਗਿਆ ਵੀ ਝੱਪ ਖਾਊਗਾ ਜੀ। ਬਿਲਕੁਲ ਸਰ। ਫਿਰ ਤਾਂ ਕੰਜੂਸ ਹੋਣਾ ਤੂੰ ਪੂਰਾ। ਕੰਜੂਸ ਹੈਗਾ ਜੀ ਸਰ ਜੀ। ਸਹੀ ਗੱਲ ਹੈ ਕਿ ਗਲਤ ਹੈ? ਮੈਂ ਕਹਿੰਦਾ 100% ਸਰ ਜੀ ਐਗਰੀ ਕਰਦਾ ਜੀ। ਜਿਹੜਾ ਬੰਦਾ ਇੰਗਲੈਂਡ ਚ ਰਹਿ ਗਿਆ ਉਹ ਮਹਾ ਕੰਜੂਸ ਹੋ ਗਿਆ। ਬਿਲਕੁਲ ਸਹੀ ਜੀ। ਮੇਰੇ ਮਾਂ ਤੋਂ ਕਹਿੰਦਾ ਜੀ ਉਹਨੂੰ, ਔਰ ਉਹਨਾਂ ਨੇ ਹੈਲੋ ਹੈਲੋ ਕਰਕੇ ਬਾਹਰ ਤੱਕ ਛੱਡ ਜਾਣਾ, ਦੇਣਾ ਕੁਛ ਨਹੀਂ। ਮੇਰੀ ਇੱਕ ਗੱਲ ਸਰ, ਤੇਰੀ ਗੱਲ ਨੀ ਮੈਂ ਕਰ ਰਿਹਾ। ਉੱਥੇ ਕਿਸੇ ਰਿਸ਼ਤੇਦਾਰ ਦੇ ਘਰੇ ਚਲੇ ਜਾਓ ਨਾ। ਹਾਂਜੀ ਸਰ। ਉਹਦੀ 10-20 ਪਾਉਂਡ ਕੀ 5 ਪਾਉਂਡ ਦੇਣ ਲੱਗੇ, ਜਾਨ ਨਿਕਲਦੀ ਹੈ। ਨਿਕਲਦੀ ਹੈ ਜੀ। ਬਿਲਕੁਲ ਸਹੀ ਕਹਿੰਦੇ ਜੀ। ਔਰ ਮੈਂ ਦੇਖ ਲਿਆ, ਮੈਂ ਹਰੇਕ ਮੁਲਕ ਚ ਜਾਂਦਾ। ਬਿਲਕੁਲ ਜੀ। ਉੱਥੇ ਮੇਰੇ ਕੋਲੇ ਕਲਾਇੰਟ ਵੀ ਬੈਠੇ, ਮੇਰੇ ਕੋਲੇ ਵੀਜ਼ਾ ਵੀ ਦਸੰਬਰ ਤੱਕ ਦਾ ਪਿਆ ਹੈ। ਅੱਛਾ ਜੀ। ਪਰ ਜਾਣ ਲੱਗਿਆ ਮੈਂ 20 ਵਾਰੀ ਸੋਚਦਾ ਆ, ਮੈਂ ਪਿਛਲੀ ਵਾਰੀ ਵੀਜ਼ਾ ਵੀ ਕੈਂਸਲ ਕਰਤਾ, ਗਿਆ ਹੀ ਨਹੀਂ ਉਹ। ਕਿਉਂਕਿ ਉੱਥੇ ਜਾ ਕੇ ਨਾ ਮਨ ਖੁਸ਼ ਘੱਟ ਹੁੰਦਾ, ਦੁਖੀ ਜ਼ਿਆਦਾ ਹੁੰਦਾ। ਬਿਲਕੁਲ ਸੱਚੀ ਸਚਾਈ ਹੈ ਜੀ ਇਹ ਚੀਜ਼ ਦੀ। ਬਿਲਕੁਲ ਜੀ ਸਾਰੀ ਜੀ। ਇੱਕ ਜਿਹੜਾ ਬੰਦਾ ਪਾਕਿਸਤਾਨੀ ਹੋਊਗਾ, ਉਹ ਵੀ ਪੈਸੇ ਲੈਣ ਦਾ ਮਾਰਾ ਹੱਥ ਅੱਗੇ, ਦੇਣ ਦੇ ਵਾਰੇ ਪਿੱਛੇ। ਮਤਲਬ ਗੱਲ ਬਣੀ ਨੀ ਪੱਕੇ ਹੋਣ ਦੀ, ਮੈਨੂੰ ਵਾਪਸ ਆਉਣਾ ਪਿਆ। ਹੁਣ ਇੱਕ ਮੈਂ ਵਿਆਹ ਕਰਾਉਣਾ ਚਾਹੁੰਦਾ ਤੇ ਰਿਸ਼ਤਾ ਹੁੰਦਾ ਜੀ, ਬਾਅਦ ਚੋਂ ਗੱਲ ਚੱਲਦੀ ਫੇਰ ਟੁੱਟ ਜਾਂਦੀ ਹੈ ਜੀ। ਇੱਕ ਤਾਂ ਤੂੰ ਬੋਲਿਆ ਘੱਟ ਕਰ। ਠੀਕ ਹੈ ਜੀ। ਤੂੰ ਬੋਲਦਾ ਬਹੁਤ ਹੈ। ਅੱਛਾ। ਵੀਰਵਾਰ ਨੂੰ 2 ਵਾਰੀ ਛੋਲਿਆਂ ਦੀ ਦਾਲ ਦਾਨ ਦੇਣੀ ਹੈ। ਠੀਕ ਹੈ ਜੀ। ਤੇ ਤੇਰਾ ਰਿਸ਼ਤਾ ਹੋ ਜਾਊਗਾ। ਠੀਕ ਹੈ ਪੰਡਿਤ ਜੀ। ਤੇ ਵਿਆਹ ਵੀ ਹੋ ਜਾਊਗਾ, ਟੇਵਾ ਬੁਲਾ ਲਈ ਜ਼ਰੂਰ। ਠੀਕ ਹੈ ਪੰਡਿਤ ਜੀ। ਕਿਉਂਕਿ ਤੂੰ ਮੰਗਲੀਕ ਹੈ ਨੀਗਾ।
ਠੀਕ ਹੈ ਪੰਡਿਤ ਜੀ। ਇੱਕ ਦੂਜੇ ਨੰਬਰ ਤੇ ਰਹਿ ਗਈ ਹੁਣ ਬਾਹਰ ਜਾਣ ਵਾਲੀ ਗੱਲ। ਹਾਂਜੀ ਪੰਡਿਤ ਜੀ, ਬਾਹਰ ਜਾਣ ਦਾ ਤੇਰਾ ਯੋਗ ਜਿਹੜਾ, ਜੇ ਤਾਂ ਮੀਆਂ ਬੀਬੀ ਕੋਸ਼ਿਸ਼ ਕਰੋਗੇ ਕਿਸੇ ਕੰਟਰੀ ਚ ਜਾਣ ਦੀ, ਹਾਂਜੀ ਸਰ, ਫਿਰ ਤਾਂ ਤੁਸੀਂ ਜਿੰਨੀ ਮਰਜ਼ੀ ਜਲਦੀ ਚਲੇ ਜਾਓ। ਠੀਕ ਹੈ ਪੰਡਿਤ, ਜੇ ਤੂੰ ਆਪਦੇ ਆਪ ਕੋਸ਼ਿਸ਼ ਕਰੇਗਾ, ਹਾਂਜੀ ਪੰਡਿਤ, ਫਿਰ 2019 ਦੇ ਸਟਾਰਟਿੰਗ ਦੇ ਵਿੱਚ। ਠੀਕ ਹੈ ਪੰਡਿਤ, ਜੈ ਸ਼੍ਰੀ ਰਾਮ। ਹੈਲੋ, ਹੈਲੋ, ਹਾਂਜੀ ਭਾਜੀ, ਮੇਰਾ ਨਾਮ ਪੁਸ਼ਪਿੰਦਰ ਸਿੰਘ ਹੈ। ਅੱਛਾ ਜੀ, ਮੇਰਾ ਨਾ ਕਾਰੋਬਾਰ ਬਹੁਤ ਡਾਊਨ ਚੱਲ ਰਿਹਾ ਵੀਰ ਜੀ, ਮੈਨੂੰ ਡੇਟ ਟੂ ਟਾਈਮ ਦੱਸੋਗੇ? ਮੇਰਾ ਡੇਟ ਟੂ ਟਾਈਮ ਹੈ 22/4/79 ਸਵੇਰੇ 10 ਵਜੇ। ਹਾਂਜੀ, ਸਵੇਰੇ 10 ਵਜੇ। ਹਾਂਜੀ, ਕੀ ਕੰਮ ਕਰਦੇ ਹੋ ਜੀ? ਮੇਰਾ ਕੰਮ ਜੀ, ਅੱਛਾ ਜੀ, ਕੰਮ ਬਹੁਤ ਨਾ ਡਾਵਾਡੋਲ ਜਿਹਾ ਹੋ ਗਿਆ। ਪਹਿਲੀ ਗੱਲ ਤਾਂ ਮੇਰੀ ਗੱਲ ਤਾਂ ਸੁਣ ਲਓ, ਹਾਂਜੀ, ਆਉਣੇ ਵਾਲੇ ਟਾਈਮ 'ਚ ਇੱਟਾਂ ਦੇ ਭੱਠੇ ਵਾਲਿਆਂ ਦਾ ਕੰਮ ਹੋਰ ਡਾਊਨ ਹੋ ਜਾਣਾ। ਪਹਿਲੇ ਤਾਂ ਜਿਹੜੀ ਤੁਹਾਡੀ ਕਮਾਈ ਹੁੰਦੀ ਹੈ, ਹਾਂਜੀ, ਉਹ ਸਭ ਤੋਂ ਪਹਿਲੇ ਅੱਧੀ ਤੋਂ ਜ਼ਿਆਦਾ ਕਮਾਈ ਤਾਂ ਤੁਹਾਡੀ ਲੇਬਰ ਹੀ ਲੈ ਜਾਂਦੀ ਹੈ। ਬਿਲਕੁਲ ਸੱਚੀ ਗੱਲ, ਲੇਬਰ ਵਾਲਿਆਂ ਨੇ ਪਹਿਲੇ ਤਾਂ ਐਡਵਾਂਸ ਲੈ ਲਿਆ, ਹਾਂਜੀ, ਤੇ ਰਾਤੋਂ ਰਾਤ ਪਤਾ ਨੀ ਕਿੱਥੇ ਬੰਦਾ ਗਿਆ ਚਲਾ, ਕਿੱਥੇ ਬੰਦਾ ਗਿਆ ਚਲੇ। ਇਹ ਗੱਲ ਤੁਹਾਡੀ ਵਾਕਿਆ ਕਰੈਕਟ ਹੈ, ਤੇ ਜੇ ਤੁਸੀਂ ਕਿਸੇ ਨੂੰ ਛੇੜਤਾ ਉਹਨੇ ਪਰਚਾ ਕਰਾ ਦੇਣਾ, ਉਹਨਾਂ ਨੇ ਪਰਚਾ ਕਰਾਉਣਾ, ਕੇਸ ਪਾ ਦੇਣਾ, ਕੇਸ ਪਾ ਦੇਣਾ। ਅੱਛਾ, ਮਾੜੇ ਬੰਦੇ ਦਾ ਕੰਮ ਕੀ ਹੁੰਦਾ? ਕਹਿੰਦਾ ਨਾ ਨਹਾਉਣਾ ਤੇ ਨਾ ਨਹਾਉਣ ਦੇਣਾ। ਨਹਾਉਣ ਦੇਣਾ ਸਹੀ ਗੱਲ ਹੈ ਕਿ ਗਲਤ ਹੈ? ਸਹੀ ਗੱਲ ਹੈ, ਸਹੀ ਗੱਲ। ਅੱਛਾ ਜੀ, ਉਸ ਤੋਂ ਬਾਅਦ ਉਹਨਾਂ ਨੇ ਇੱਕ ਨੇ ਛੱਡਣਾ, ਦੂਜੇ ਕਾਮਰੇ ਨੇ ਤੁਹਾਨੂੰ ਫੜ ਲੈਣਾ। ਕਾਮਰੇਡ ਨੇ ਫੜ ਲੈਣਾ, ਪੱਕੀ ਗੱਲ, ਉਹਨੇ ਇੱਕ ਪਿੱਛੇ ਪੱਤਾ ਕਰਾ ਦੇਣ ਲੱਗਾ, ਮਾਂ ਬਚਿਆ ਹਾਂ। ਮੇਰੀ ਗੱਲ ਗਲਤ ਤਾਂ ਨਹੀਂ? ਹਾਂਜੀ ਹਾਂਜੀ। ਅੱਛਾ ਜੀ, ਉਸ ਤੋਂ ਬਾਅਦ ਜਿੰਨਾ ਵੀ ਅੱਗੇ ਰੋਡ ਬੰਦੀ ਸੀਗੀ ਜਾਂ ਗਲੀਆਂ ਬਣਦੀਆਂ ਸੀ, ਹਾਂਜੀ, ਨਾਲੀਆਂ ਬਣਦੀਆਂ ਸੀ, ਉੱਥੇ ਸਾਰੀਆਂ ਇੱਟਾਂ ਲੱਗਦੀਆਂ ਸੀ, ਹੁਣ ਸੀਮੈਂਟ ਲੱਗਦੀਆਂ। ਅੱਜ ਸਾਰੀ ਜਗ੍ਹਾ ਤਕਰੀਬਨ ਵੱਡੀਆਂ ਬਿਲਡਿੰਗਾਂ ਜਿਹੜੀਆਂ ਇੱਟਾਂ ਉਹ ਖਬੂਸ ਲੱਗਣ ਲੱਗ ਗਏ, ਜਿਹੜੇ ਦੁਬਈ ਲੱਗਦੇ ਆ, ਲੱਗਦੇ ਲੱਗਦੇ, ਸਹੀ ਹੈ ਜੀ, ਤੇ ਆਮ ਰੋਡ ਦੀਆਂ ਇੱਟਾਂ ਜਿਹੜੀਆਂ ਉਹ ਦੂਜੀਆਂ ਸੀਮੈਂਟ ਦੀਆਂ ਸ਼ੁਰੂ ਹੋ ਗਈਆਂ, ਹੋ ਗਈਆਂ, ਔਰ ਤੁਹਾਡਾ ਕਾਰੋਬਾਰ ਜਿਹੜਾ ਹੈ ਇਸ ਕਰਕੇ ਤਕਰੀਬਨ 30% ਤੋਂ ਰਹਿ ਗਿਆ ਤੇ 70% ਡਾਊਨ ਹੋ ਗਿਆ। ਅੱਛਾ, ਇੱਕ ਗੱਲ ਦੱਸੋ, ਹਾਂਜੀ, ਜੇਕਰ ਮੈਂ ਕੋਈ ਬਾਹਰ ਦਾ ਟਰਾਈ ਕਰ ਸਕਦਾ? ਤੁਸੀਂ ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਅਸੀਂ ਬੋਲਦੇ ਹਾਂ ਗੁਰਦਾਸਪੁਰ ਜ਼ਿਲ੍ਹਾ ਵਾ ਸਾਡਾ। ਆ ਕੇ ਇੱਕ ਵਾਰੀ ਮਿਲੋ, ਠੀਕ ਹੈ, ਬਾਹਰ ਜਾਓਗੇ ਵਿਦ ਫੈਮਿਲੀ? ਅੱਛਾ, ਵਿਦ ਫੈਮਿਲੀ, ਹਾਂਜੀ, ਕਦੇ ਕਦੇ ਦਹੀਂ ਮਲ ਕੇ ਨਾਣਾ ਤੇ ਧਾਰਮਿਕ ਸਥਾਨ ਤੇ ਰੂਹ ਤੇ ਘਿਓ ਦਾ ਦਾਨ ਦੇਣਾ। ਰੂਹ ਤੇ ਘਿਓ ਦਾ ਦਾਨ ਦੇਣਾ ਸ਼ੁੱਕਰਵਾਰ ਨੂੰ, ਰੂਹ ਤੇ ਘਿਓ, ਆੜੂ ਦੀ ਗਿਟਕ ਦੇ ਵਿੱਚ ਸੁਰਮਾ ਭਰ ਕੇ ਜ਼ਮੀਨ ਚ ਦਬਾਣਾ, ਇਹ ਵੀ ਸ਼ੁੱਕਰਵਾਰ ਨੂੰ, ਆੜੂ ਦੀ ਗਿਟਕ ਵਿੱਚ ਸੁਰਮਾ ਭਰ ਕੇ ਜ਼ਮੀਨ ਚ ਦਬਾਣਾ ਸ਼ੁੱਕਰਵਾਰ ਨੂੰ, ਸ਼ੁੱਕਰਵਾਰ, ਤੇ ਤੁਸੀਂ ਇੱਕ ਵਾਰੀ ਆ ਕੇ ਮਿਲੋ, ਠੀਕ ਹੈ, ਤੁਹਾਨੂੰ ਬੜੀਆਂ ਰਾਜ ਦੀਆਂ ਤੇ ਕੰਮ ਦੀਆਂ ਗੱਲਾਂ ਦੱਸਾਂਗੇ। ਇੱਕ ਗੱਲ ਹੋਰ ਸੁਣ ਲਓ, ਹਾਂਜੀ, ਦੁਨੀਆ ਦੇ ਵਿੱਚ ਤਕਰੀਬਨ ਹਾਂਜੀ 5-7 ਕੰਮ ਛੱਡ ਕੇ, ਹਾਂਜੀ, ਕਿਸੇ ਵੀ ਮਹਿਕਮੇ ਦੇ ਵਿੱਚ ਕੋਈ ਵੀ ਬੰਦਾ ਕੰਮ ਕਰਦਾ, ਉਹਦੀ ਕਿੱਥੋਂ ਕਮਾਈ ਜਾਂਦੀ ਹੈ, ਕਿੱਥੋਂ ਆਉਂਦੀ ਹੈ, ਕਿੱਥੋਂ 2 ਨੰਬਰ ਦੀ ਕਮਾਈ ਹੈ, ਕਿੱਥੋਂ 1 ਨੰਬਰ ਦੀ ਕਮਾਈ ਹੈ, ਕਿਹੜਾ ਕੰਮ ਕਿੱਥੋਂ ਤੋਂ ਚੱਲਦਾ ਹੈ, ਕਿੱਦਾਂ ਪੈਸੇ ਮਰਦੇ ਹੈ, ਇਹਦੇ ਬਾਰੇ ਤਕਰੀਬਨ ਸਾਨੂੰ 99% ਜਿਹੜੀ ਨੌਲੇਜ ਹੈ। ਅੱਛਾ, ਔਰ ਕਿਹੜਾ ਬੰਦਾ ਕਿੱਥੋਂ ਕੰਮ ਕਰਕੇ ਕਿੱਦਾਂ ਬਣਦਾ ਹੈ, ਲੇਕਿਨ ਕੁਛ ਕੰਮ ਇਹੋ ਜਿਹੇ ਵੀ ਹੈ ਜਿਨ੍ਹਾਂ ਦੇ ਵਿੱਚ ਆਪਾਂ ਕਦੇ ਜਾ ਕੇ ਬੈਠੇ ਨਹੀਂ, ਸਮਝੇ ਨਹੀਂ। ਜੇ ਤੁਸੀਂ ਵੀ ਮੇਰੇ ਕੋਲ ਆ ਗਏ, ਤੁਹਾਡੇ ਕੋਲ ਰਾਜ ਦੀਆਂ ਗੱਲਾਂ ਪੁੱਛ ਲੈਣੀਆਂ, ਠੀਕ ਹੈ ਜੀ, ਹੁਣ ਤੁਹਾਡਾ ਪੱਠਾ ਜਿੱਦਾਂ ਚੱਲਦਾ ਹੈ, ਇਹਨੂੰ ਕਿੱਥੋਂ ਅੱਗ ਦੇਣੀ ਹੈ, ਕਿੱਦਾਂ ਅੱਗ ਚੱਲਣੀ ਹੈ, ਕਿੱਦਾਂ ਇੱਟ ਪੱਕਣੀ ਹੈ, ਸਭ ਕੁਝ ਦੱਸ ਦੇਣਾ, ਦੱਸ ਦੇਣਾ, ਕਿੰਨੀ ਕੱਚੀ ਨਿਕਲਣੀ ਹੈ, ਕਿੰਨੀ ਪੱਕੀ ਨਿਕਲਣੀ ਹੈ। ਅੱਛਾ, ਠੀਕ ਹੈ ਜੀ, ਇਹਦਾ ਕੀ ਹਿਸਾਬ ਹੁੰਦਾ, ਸਭ ਕੁਝ ਪਤਾ ਹੈ, ਤੇ ਇਸੇ ਕਰਕੇ ਤੁਸੀਂ ਇੱਕ ਵਾਰੀ ਆ ਕੇ ਮਿਲੋ, ਫਿਰ ਆਪਾਂ ਦੁਬਾਰਾ ਗੱਲਾਂ ਕਰਾਂਗੇ। ਜੈ ਸ਼੍ਰੀ ਰਾਮ, ਮੈਂ ਇਹ ਦੱਸਣਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਮਿਲਣਾ ਚਾਹੁੰਦੇ ਆ, ਸਵੇਰੇ 7-7 ਅਸੀਂ ਬੈਠੇ ਹੁੰਦੇ ਹਾਂ, ਜਦੋਂ ਟੀਵੀ ਤੋਂ ਜਿਹੜੇ ਬੰਦੇ ਪੈਸੇ ਜਮ੍ਹਾਂ ਕਰਾ ਦਿੰਦੇ ਆ, ਉਹਨਾਂ ਨਾਲ ਸਾਡੀ ਗੱਲ ਹੁੰਦੀ ਹੈ, ਫ੍ਰੀ ਦੇ ਵਿੱਚ ਗੱਲ ਬੰਦਾ, ਉਹਦੀ ਬੁਕਿੰਗ 2-4 ਦਿਨ ਪਹਿਲੇ ਕਰਵਾਉਣੀ ਪੈਂਦੀ। ਅੱਜ ਸਾਡਾ ਪ੍ਰੋਗਰਾਮ ਸਮਾਪਤ ਹੋ ਰਿਹਾ, ਕੱਲ੍ਹ ਇਸੇ ਚੈਨਲ 'ਤੇ ਫਿਰ ਮਿਲਾਂਗੇ, ਅੱਜ ਸਾਨੂੰ ਦੋ ਇਜਾਜ਼ਤ, ਜੈ ਸ਼੍ਰੀ ਰਾਮ।